सादत हसन मंटो की कहानी पिशावर तो लाहौर तक। वह इंटर क्लास के जनाना डब्बे चो निकली। वो हाथ छोटा जहा अटैची केस से। जावेद पिशावर तो उन्होंने वेखता आ रहा है। रावल पिंडी के स्टेशन पर गड्डी काफ़ी देर ठहरी तो वो नाल वाले जनाना डब्बे को कई बार लंघिया। लड़की खूबसूरत सी। जावेद वो मुहब्बत में कैद हो गया। वो नक से छोटा जहा तिल से। गलां च निके निके टोए सन जिहड़े उहदे चेहरे ते होर भी सुंदर लगदे सन। रावल पिंडी दे स्टेशन ते उस कुड़ी ने खाना मंगवाया। बड़ी तसली नाल इक इक बुरके मूंह च पाउंदी रही। जावेद दूर खलोता है सब कुछ वेंदा रहा। उहदा जी करदा सी उह वी उहदे नाल ही बैठ जाए ते दोवें रल के खाना खाण। उह जरूर ही उहदे कोल पहुँच जांदा, पर मुसीबत इह सी कि डब्बा जनाना सी ते औरतां नाल तूसिया होया सी। इहो कारण सी कि हौसला ना कर सकिया। कुड़ी ने खाना खाण पिछों अपने कोमल हाथ उत्ते लंबिया लंबिया पतलिया उंगलों नूं साफ किया ते अटैची केस चों तौलिया कढ के अपने हाथ पूंझे। फिर बड़ी तसली नाल अपनी सीट ते बैठ गई। जावेद गड्डी चलण तीक उहदे वल वेखदा रहा। आखिर अपने डब्बे च चढ़ के उस कुड़ी दे ख्यालां च गर्क हो गया। लगदा तां इही है कि किसी चंगे घराने की बेटी है। दोवां बाहां च लगभग 12-12 सोने दीआं चूड़ियां होणगीआं, कन्नां च टॉप्स भी हन। दो उंगलों जो मेरा अंदाजा गलत ना हो तो दो हीरे दी अंगूठियां हैं। कपड़े बहुत वधिया, साटन की सलवार, टफ्टी आदि कमीज, शनून का दुपट्टा। हैरानी है कि घटिया दर्जे च सफ़र क्यों कर रही है। पिशावरों आई है, उतों दी औरतां तो सख्त परदा कर दिया हैं। पर बुरके तो बगैर उत्ते गड्डी च चढ़ी तो ये नाल कोई मर्द भी नहीं, ना कोई औरत। इकली सफ़र कर रही है। आखिर ये किस्सा की है? मेरा ख्याल है कि पिशावर दी रहन वाली नहीं, उत्थे किसे रिश्तेदार नूं मिलन गई होएगी। पर कल्ली क्यों? कि उन्हूं डर नहीं लगा कि कोई चुक के लै जाएगा? इस तरह की कल्ली सुंदर औरत ते तां हर मर्द झपट्टा मारना चाहुंदा है। फिर जावेद नूं डर पिया, शायद व्याही हुई तां नहीं। दरअसल वह दिल च पक्की धार चुका सी कि वह इस कुड़ी का पिछा करेगा ते उहदे नाल रोमांस लड़ा के शादी करेगा। वह हरामकारी च बिल्कुल विश्वास नहीं रखता सी। कई स्टेशन आए लंघ गए। उन्हें सिर्फ रावल पिंडी तक जाना सी क्यों जो उत्थे ही उहदा घर सी, पर वह बहुत अगाह आ गया सी। एक स्टेशन ते चैकिंग हुई तो उन्हें जुर्माना देना पिया, पर उन्हें कोई परवाह ना की। टिकट चैकर ने पूछा तुसी कित्थे जाना है? जावेद मुस्कराया, जी अजे तीक पता नहीं, तुसी लाहौर का टिकट बना दिओ क्यों जो उही आखिरी स्टेशन है। टिकट चैकर ने उन्हें लाहौर का टिकट बना दिता, रुपए वसूल किए तो दूजे स्टेशन पर उतर गया। जावेद भी उतरिया क्यों जो गड्डी ने टाइम टेबल अनुसार 5 मिनट ठहरना सी। जावेद नाल वाले डब्बे लागे गया। वह कुड़ी बारी नाल लगी दंदां च तीला मार रही सी। जावेद वाल जद उन्हें वेख्या तो वो दिल दिमाग च कीड़ियां दौड़न लगियां। उन्हें महसूस किया कि वह कुड़ी उहदी होंद तो बेपरवाह नहीं है, समझ गई है कि उन्हूं ही बार बार वेखण लई आउंदा है। जावेद वाल वेख के मुस्कुराई तो बाग बाग हो गया। पर जावेद जज्बाती होकर अपने डब्बे च चला गया तो कल्पित रोमांस की दुनिया की सैर करन लगा। उन्हें इंज लगता सी जिवें आस पास दियां सारियां चीज़ां मुस्कुरा रही हैं। जिवें गड्डी का पखा मुस्कुरा रहा है, खिड़की तो बाहर तारां दे खंभे मुस्कुरा रहे हैं, इंजन की सीटी मुस्कुरा रही है, तो बदशकल मुसाफर जिहड़ा उहदे सामने बैठा सी उहदे मोटे बुल भी मुस्कुरा रहे हैं। उहदे अपने बुलां ते मुस्कुराहट नहीं सी, पर उहदा दिल मुस्कुरा रहा सी। अगले स्टेशन ते जदों नाल वाले कंपार्टमेंट नेड़े गया तो कुड़ी बारी च नहीं सी। उहदा दिल घबरा गया, कित्थे चली गई? कितें पिछले स्टेशन ते नहीं उतर गई जिथे उहनूं वेख के मुस्कुराई सी? नहीं नहीं, गुसलखाने च होएगी। वह सचमुच ही गुसलखाने च सी। एक मिनट पिछों बारी विच आ गई। हथ दे इशारे नाल जावेद नूं बुलाया। जावेद कंबदा कंबदा खिड़की लागे गया। उस कुड़ी ने बड़ी महीन ते सुरीली आवाज़ च आख्या, तुहानूं एक तकलीफ देना चाहुंदी आ, मैनूं 2 सेब लिया दिओ। एक कह के उन्हें अपना पर्स कढ़िया ते विचों 1 रुपये का नोट जावेद वल वधाया। जावेद जिहड़ा इस अचानक बुलावे कारण अजे भी होश च नहीं सी, 1 रुपये का नोट फड़ के जाण लगा तो तुरंत उहदी होश ठिकाने आ गई। नोट वापस करके वह कहन लगा, तुसीं इह रखो, मैं सेब लै आउणा। तो वह प्लेटफॉर्म से फल वेचण वाली रेहड़ी वल वधिया। उन्हें छेती छेती 6 सेब खरीदे क्यों जो विसल हो चुकी सी। फिर भज्या भज्या उस कुड़ी कोल आया, उन्हूं सेब दिते ते कहा, माफ़ करना, विसल हो रही सी इसलिए मैं चंगे सेब नहीं चुन सकिया। लड़की मुस्कुराई,
ਉਹੀ ਦਿਲ ਖੋਹ ਲੈਣ ਵਾਲੀ ਮੁਸਕਰਾਹਟ। ਗੱਡੀ ਤੁਰ ਪਈ। ਜਾਵੇਦ ਆਪਣੇ ਡੱਬੇ 'ਚ ਚੜ੍ਹਦਾ ਜਿਵੇਂ ਹੌਂਕ ਰਿਹਾ ਸੀ ਪਰ ਬੜਾ ਖੁਸ਼ ਸੀ। ਉਹਨੂੰ ਇੰਝ ਲੱਗ ਰਿਹਾ ਸੀ ਜਿਵੇਂ ਦੋਵੇਂ ਜਹਾਨ ਮਿਲ ਗਏ ਹੋਣ। ਉਹਨੇ ਆਪਣੀ ਜ਼ਿੰਦਗੀ 'ਚ ਕਿਸੇ ਨਾਲ ਮੁਹੱਬਤ ਨਹੀਂ ਸੀ ਕੀਤੀ ਪਰ ਹੁਣ ਉਹਦੇ ਸਵਾਦ ਨਾਲ ਆਨੰਦ ਮਾਣ ਰਿਹਾ ਸੀ। ਉਹਦੀ ਉਮਰ 25 ਵਰਿਆਂ ਦੇ ਲਾਗੇ ਸੀ। ਉਹਨੇ ਸੋਚਿਆ ਕਿ ਮੈਂ ਇੰਨੀ ਦੇਰ ਕਿੰਨਾ ਖੁਸ਼ਕ ਰਿਹਾ। ਅੱਜ ਪਤਾ ਲੱਗਿਆ ਕਿ ਮੁਹੱਬਤ ਆਦਮੀ ਨੂੰ ਕਿੰਨਾ ਤਾਜ਼ਾ ਅਤੇ ਹਸਮੁੱਖ ਬਣਾ ਦਿੰਦੀ ਹੈ। ਉਹ ਸੇਬ ਖਾਰੀ ਹੋਏਗੀ ਪਰ ਉਹਦੀਆਂ ਗੱਲਾਂ ਤਾਂ ਆਪ ਸੇਬ ਵਰਗੀਆਂ ਹਨ। ਮੈਂ ਜਿਹੜੇ ਸੇਬ ਉਹਨੂੰ ਦਿੱਤੇ ਕੀ ਉਹਨੂੰ ਵੇਖ ਕੇ ਸ਼ਰਮਿੰਦਾ ਨਹੀਂ ਹੋਣਗੇ? ਉਹ ਮੇਰੇ ਪਿਆਰ ਦੇ ਇਸ਼ਾਰਿਆਂ ਨੂੰ ਸਮਝ ਗਈ ਤਾਂ ਹੀ ਤਾਂ ਮੁਸਕਰਾਈ ਅਤੇ ਮੈਨੂੰ ਹੱਥ ਦੇ ਇਸ਼ਾਰੇ ਨਾਲ ਬੁਲਾਇਆ ਅਤੇ ਸੇਬ ਲਿਆਉਣ ਲਈ ਕਿਹਾ। ਮੈਨੂੰ ਜੇ ਉਹ ਕਹਿੰਦੀ ਕਿ ਗੱਡੀ ਦਾ ਰੁੱਖ ਪਰਤ ਦਿਆਂ ਤਾਂ ਖੁਦਾ ਦੀ ਕਸਮ ਮੈਂ ਉਹ ਵੀ ਪਲਟ ਦਿੰਦਾ। ਭਾਵੇਂ ਮੇਰੇ 'ਚ ਇੰਨੀ ਤਾਕਤ ਨਹੀਂ ਪਰ ਮੁਹੱਬਤ 'ਚ ਆਦਮੀ ਵੱਡੇ ਵੱਡੇ ਕੰਮ ਪੂਰੇ ਕਰ ਦਿੰਦਾ। ਫਰਾਤ ਨੇ ਸ਼ੀਰੀ ਵਾਸਤੇ ਪਹਾੜ ਕੱਟ ਕੇ ਕੀ ਨਹਿਰ ਨਹੀਂ ਕੱਢ ਦਿੱਤੀ ਸੀ? ਮੈਂ ਵੀ ਕਿੰਨਾ ਮੂਰਖ ਹਾਂ। ਉਹਦੇ ਕੋਲੋਂ ਹੋਰ ਨਹੀਂ ਤਾਂ ਇਹੀ ਪੁੱਛ ਲੈਂਦਾ ਕਿ ਤੁਸੀਂ ਜਾਣਾ ਕਿੱਥੇ ਹੈ। ਖੈਰ ਮੈਂ ਲਾਹੌਰ ਦਾ ਟਿਕਟ ਤਾਂ ਬਣਵਾ ਹੀ ਚੁੱਕਾਂ। ਹਰ ਸਟੇਸ਼ਨ 'ਤੇ ਉਹਨੂੰ ਵੇਖ ਲਿਆ ਕਰਾਂਗਾ। ਹੁਣ ਉਹ ਮੈਨੂੰ ਬਿਨਾਂ ਦੱਸਿਆਂ ਜਾਵੇਗੀ ਵੀ ਨਹੀਂ। ਸ਼ਰੀਫ ਖਾਨਦਾਨ ਦੀ ਲੜਕੀ ਹੈ। ਮੇਰੀ ਮੁਹੱਬਤ ਦੇ ਜਜ਼ਬੇ ਤੋਂ ਕਾਫੀ ਪ੍ਰਭਾਵਿਤ ਹੋਈ ਹੈ। ਸੇਬ ਖਾ ਰਹੀ ਹੈ। ਕਾਸ਼ ਮੈਂ ਉਹਦੇ ਕੋਲ ਬੈਠਾ ਹੁੰਦਾ। ਅਸੀਂ ਇੱਕੋ ਸੇਬ ਨੂੰ ਵਾਰ ਵਾਰ ਆਪਣੇ ਦੰਦਾਂ ਨਾਲ ਕੱਟਦੇ। ਉਹਦਾ ਮੂੰਹ ਮੇਰੇ ਮੂੰਹ ਦੇ ਕਿੰਨਾ ਲਾਗੇ ਹੁੰਦਾ। ਮੈਂ ਉਹਦੇ ਘਰ ਦਾ ਪਤਾ ਲਵਾਂਗਾ, ਥੋੜ੍ਹੀਆਂ ਹੋਰ ਗੱਲਾਂ ਕਰ ਲਵਾਂਗਾ ਅਤੇ ਫਿਰ ਰਾਵਲਪਿੰਡੀ ਪੁੱਜ ਕੇ ਮੈਂ ਮਾਂ ਨੂੰ ਕਹਾਂਗਾ ਕਿ ਮੈਂ ਇੱਕ ਲੜਕੀ ਵੇਖ ਲਈ ਹੈ, ਉਹਦੇ ਨਾਲ ਮੇਰੀ ਸ਼ਾਦੀ ਕਰ ਦਿਓ। ਉਹ ਮੇਰੀ ਗੱਲ ਕਦੇ ਨਹੀਂ ਟਾਲੇਗੀ। ਬਸ ਇੱਕ ਦੋ ਮਹੀਨਿਆਂ ਦੇ ਅੰਦਰ ਅੰਦਰ ਸ਼ਾਦੀ ਹੋ ਜਾਏਗੀ। ਅਗਲੇ ਸਟੇਸ਼ਨ 'ਤੇ ਜਦੋਂ ਜਾਵੇਦ ਉਹਨੂੰ ਵੇਖਣ ਲੱਗਾ ਤਾਂ ਪਾਣੀ ਪੀ ਰਹੀ ਸੀ। ਉਹ ਹੌਸਲਾ ਕਰਕੇ ਅੱਗੇ ਵਧਿਆ ਅਤੇ ਕਹਿਣ ਲੱਗਾ, ਤੁਹਾਨੂੰ ਕਿਸੇ ਹੋਰ ਚੀਜ਼ ਦੀ ਲੋੜ ਹੋਵੇ ਤਾਂ ਦੱਸੋ। ਕੁੜੀ ਮੁਸਕਰਾਈ, ਉਹੀ ਦਿਲ ਖਿੱਚਵੀਂ ਮੁਸਕਾਨ। ਮੈਨੂੰ ਸਿਗਰਟ ਲਿਆ ਦਿਓ। ਜਾਵੇਦ ਨੇ ਬੜੀ ਹੈਰਾਨੀ ਨਾਲ ਪੁੱਛਿਆ, ਤੁਸੀਂ ਸਿਗਰਟ ਪੀਂਦੇ ਹੋ? ਕੁੜੀ ਫੇਰ ਅਸੀਂ, ਜੀ ਨਹੀਂ, ਇੱਥੇ ਇੱਕ ਔਰਤ ਹੈ, ਪਰਦਾ ਕਰਦੀ ਹੈ, ਉਹਨੂੰ ਸਿਗਰਟ ਪੀਣ ਦੀ ਆਦਤ ਹੈ। ਉਹ ਮੈਂ ਹੁਣੇ ਲਿਆਇਆ। ਕਿਹੜੀ ਬ੍ਰਾਂਡ ਦੇ ਸਿਗਰਟ ਹੋਣ? ਮੇਰਾ ਖਿਆਲ ਹੈ ਉਹ ਗੋਲਡ ਫਲੈਗ ਪੀਂਦੀ ਹੈ। ਮੈਂ ਹੁਣੇ ਲਿਆਉਂਦਾ। ਇਹ ਕਹਿ ਕੇ ਜਾਵੇਦ ਸਟਾਲ ਵੱਲ ਦੌੜਿਆ। ਉੱਥੋਂ ਉਹਨੇ ਦੋ ਪੈਕੇਟ ਲਏ ਅਤੇ ਉਸ ਕੁੜੀ ਨੂੰ ਦੇ ਦਿੱਤੇ। ਉਹਨੇ ਉਸ ਔਰਤ ਵੱਲੋਂ ਧੰਨਵਾਦ ਵੀ ਕਰ ਦਿੱਤਾ ਜਿਹੜੀ ਸਿਗਰਟ ਪੀਣ ਦੀ ਆਦੀ ਸੀ। ਜਾਵੇਦ ਹੁਣ ਹੋਰ ਵੀ ਖੁਸ਼ ਸੀ ਕਿ ਉਸ ਕੁੜੀ ਨਾਲ ਇੱਕ ਮੁਲਾਕਾਤ ਹੋਰ ਹੋ ਗਈ, ਪਰ ਇਸ ਗੱਲ ਦੀ ਬੜੀ ਉਲਝਣ ਸੀ ਕਿ ਉਹਦਾ ਨਾਂ ਨਹੀਂ ਜਾਣਦਾ। ਉਹਨੇ ਕਈ ਵਾਰ ਆਪਣੇ ਆਪ ਨੂੰ ਕੋਸਿਆ ਕਿ ਉਹਨੇ ਉਹਦਾ ਨਾਂ ਕਿਉਂ ਨਹੀਂ ਪੁੱਛਿਆ। ਇੰਨੀਆਂ ਗੱਲਾਂ ਹੁੰਦੀਆਂ ਨੇਗੀਆਂ ਪਰ ਉਹ ਇੰਨਾ ਵੀ ਨਾ ਪੁੱਛ ਸਕਿਆ ਵੀ ਤੁਹਾਡਾ ਨਾਂ। ਉਹਨੇ ਇਰਾਦਾ ਕਰ ਲਿਆ ਕਿ ਅਗਲੇ ਸਟੇਸ਼ਨ 'ਤੇ ਜਦੋਂ ਗੱਡੀ ਰੁਕੇਗੀ ਤਾਂ ਉਹਦਾ ਨਾਂ ਜ਼ਰੂਰ ਪੁੱਛੇਗਾ। ਉਹਨੂੰ ਵਿਸ਼ਵਾਸ ਸੀ ਕਿ ਉਹ ਜ਼ਰੂਰ ਦੱਸ ਦੇਵੇਗੀ, ਕਿਉਂ ਜੋ ਉਹਦੇ ਲਈ ਇਹਦੇ 'ਚ ਬੁਰਾਈ ਵੀ ਕੀ ਹੈ। ਅਗਲਾ ਸਟੇਸ਼ਨ ਬੜੀ ਦੇਰ ਬਾਅਦ ਆਇਆ, ਇਸ ਲਈ ਕਿ ਵਿੱਥ ਬਹੁਤ ਜ਼ਿਆਦਾ ਸੀ। ਜਾਵੇਦ ਨੂੰ ਬੜੀ ਔਖ ਹੋ ਰਹੀ ਸੀ। ਉਹਨੇ ਕਈ ਵਾਰ ਟਾਈਮ ਟੇਬਲ ਵੇਖਿਆ, ਘੜੀ ਵੇਖੀ। ਉਹਦਾ ਜੀਅ ਚਾਹੁੰਦਾ ਸੀ ਕਿ ਇੰਜਣ ਨੂੰ ਖੰਭ ਲੱਗ ਜਾਣ ਤਾਂ ਜੋ ਉੱਡ ਕੇ ਛੇਤੀ ਦੂਜੇ ਸਟੇਸ਼ਨ 'ਤੇ ਪੁੱਜ ਜਾਏ। ਗੱਡੀ ਇੱਕਦਮ ਖੜੋ ਗਈ। ਪਤਾ ਲੱਗਾ ਕਿ ਇੰਜਣ ਨਾਲ ਇੱਕ ਮੱਝ ਦੀ ਟੱਕਰ ਹੋ ਗਈ ਹੈ। ਉਹ ਆਪਣੇ ਡੱਬੇ 'ਚੋਂ ਉਤਰ ਕੇ ਨਾਲ ਦੇ ਡੱਬੇ ਲਾਗੇ ਗਿਆ ਪਰ ਕੁੜੀ ਆਪਣੀ ਸੀਟ 'ਤੇ ਬੈਠੀ ਹੋਈ ਨਹੀਂ ਸੀ। ਵੱਡੀ ਕੱਟੀ ਹੋਈ ਮੱਝ ਦੇ ਮਾਸ ਨੂੰ ਪੱਟੜੀ ਤੋਂ ਲਾਂਭੇ ਕਰਦਿਆਂ ਕਾਫੀ ਦੇਰ ਲੱਗ ਗਈ। ਇੰਨੇ 'ਚ ਕੁੜੀ ਜੋ ਦੂਜੇ ਪਾਸੇ ਦੀ ਬਾਰੀ 'ਚ ਤਮਾਸ਼ਾ ਵੇਖਣ 'ਚ ਮਗਨ ਰਹੀ ਸੀ ਆਪਣੀ ਸੀਟ 'ਤੇ ਆ ਗਈ। ਜਾਵੇਦ 'ਤੇ ਜਦੋਂ ਉਹਦੀ ਨਜ਼ਰ ਪਈ ਤਾਂ ਮੁਸਕਰਾ ਪਈ, ਉਹੀ ਦਿਲ ਖਿੱਚਵੀਂ ਮੁਸਕਾਨ। ਜਾਵੇਦ ਬਾਰੀ ਲਾਗੇ ਗਿਆ ਪਰ ਉਹਦਾ ਨਾਂ ਨਹੀਂ ਪੁੱਛ ਸਕਿਆ। ਕੁੜੀ ਨੇ ਉਹਦੇ ਕੋਲੋਂ ਪੁੱਛਿਆ, ਇਹ ਮੱਝਾਂ ਕਿਉਂ ਗੱਡੀ ਥੱਲੇ ਆ ਜਾਂਦੀਆਂ ਨੇ? ਜਾਵੇਦ ਨੂੰ ਕੋਈ ਉੱਤਰ ਨਾ ਓੜਿਆ। ਗੱਡੀ ਚੱਲਣ ਵਾਲੀ ਸੀ, ਉਹ ਆਪਣੇ ਡੱਬੇ 'ਚ ਆ ਗਿਆ। ਕਈ ਸਟੇਸ਼ਨ ਆਏ ਪਰ ਉਹ ਨਾ ਉਤਰਿਆ। ਆਖਰ ਲਾਹੌਰ ਆ ਗਿਆ। ਪਲੈਟਫਾਰਮ 'ਤੇ ਜਦੋਂ ਗੱਡੀ ਰੁਕੀ ਤਾਂ ਛੇਤੀ ਛੇਤੀ ਬਾਹਰ ਨਿਕਲਿਆ। ਕੁੜੀ ਖਲੋਤੀ ਸੀ। ਜਾਵੇਦ ਨੇ ਆਪਣਾ ਸਮਾਨ ਕਢਵਾਇਆ ਅਤੇ ਉਹਨੂੰ ਜਿਹਦੇ ਹੱਥ 'ਚ ਟੈਚੀ ਕੇਸ ਫੜਿਆ ਸੀ ਕਿਹਾ, ਲਿਆਓ ਇਹ ਮੈਨੂੰ ਫੜਾ ਦਿਓ। ਉਸ ਕੁੜੀ ਨੇ ਅਟੈਚੀ ਕੇਸ ਜਾਵੇਦ ਦੇ ਹਵਾਲੇ ਕਰ ਦਿੱਤਾ। ਕੁਲੀ ਨੇ ਜਾਵੇਦ ਦਾ ਸਮਾਨ ਚੁੱਕ ਲਿਆ। ਦੋਵੇਂ ਬਾਹਰ ਆ ਗਏ। ਟਾਂਗਾ ਲੈ ਕੇ ਜਾਵੇਦ ਨੇ ਉਹਦੇ ਕੋਲੋਂ ਪੁੱਛਿਆ, ਤੁਸੀਂ ਕਿੱਥੇ ਜਾਣਾ? ਕੁੜੀ ਨੇ ਬੜੀ ਕੋਮਲਤਾ ਨਾਲ ਜਵਾਬ ਦਿੱਤਾ, ਜੀ ਰਾਵੀ ਰੋਡ। ਚਲੋ ਮੈਂ ਤੁਹਾਨੂੰ ਉੱਥੇ ਛੱਡ ਆਉਂਦਾ, ਬਹੁਤ ਬਹੁਤ ਸ਼ੁਕਰੀਆ। ਟਾਂਗਾ ਰਾਵੀ ਰੋਡ ਤੋਂ ਲੰਘ ਰਿਹਾ ਸੀ। ਜਾਵੇਦ ਨੇ ਉਸ ਕੁੜੀ ਕੋਲੋਂ ਪੁੱਛਿਆ, ਕਿੱਥੇ ਉਤਰੋਂਗੇ ਤੁਸੀਂ? ਕੁੜੀ ਦੇ ਬੁੱਲਾਂ 'ਤੇ ਫਿਰ ਉਹੀ ਦਿਲ ਖਿੱਚਵੀ ਮੁਸਕਾਨ ਆਈ, ਜੀ ਹੀਰਾ ਮੰਡੀ। ਜਾਵੇਦ ਦਾ ਰੰਗ ਉੱਡ ਗਿਆ, ਕੀ ਤੁਸੀਂ ਉੱਥੇ ਰਹਿੰਦੇ ਹੋ? ਕੁੜੀ ਨੇ ਬੜੀ ਸਾਦਗੀ ਨਾਲ ਉੱਤਰ ਦਿੱਤਾ, ਜੀ ਹਾਂ, ਮੇਰਾ ਮਕਾਨ ਵੇਖ ਲਓ, ਅੱਜ ਰਾਤੀ ਮੇਰਾ ਮੁਜਰਾ ਸੁਣਨ ਜ਼ਰੂਰ ਆਉਣਾ।
ਜਾਵੇਦ ਪਿਸ਼ਾਵਰ ਤੋਂ ਲਾਹੌਰ ਤੱਕ ਆਪਣਾ ਮੁਜਰਾ ਸੁਣ ਚੁੱਕਿਆ ਸੀ। ਉਹਨੇ ਉਸ ਵੇਸਵਾ ਨੂੰ ਉਹਦੇ ਘਰ ਅੱਗੇ ਲਾਇਆ ਅਤੇ ਉਸ ਟਾਂਗੇ 'ਤੇ ਸਿੱਧਾ ਲਾਰੀਆਂ ਦੇ ਅੱਡੇ 'ਤੇ ਪੁੱਜਾ ਅਤੇ ਰਾਵਲਪਿੰਡੀ ਲਈ ਚੱਲ ਪਿਆ। ਧੰਨਵਾਦ।